पास आप तुसी माशाल्लाह देखो थोड़ी कितनी स्ट्रगल होगी थोड़ी दुनिया जानन लापी देखो थोड़ी दुनिया देख ऑडियंस चेक कर अपने मिल लो पता नहीं फिर तुसी घर जाके लांबे कट दियो मेला भरा अपने मिल वेख तेना कि मोहब्बत करा चाहत करता मिल बहनो जो तू मेरा भरा मैं घर ले जाके चाह पानी पिला ईद तू फकीर है ईद का टाइम हो गया हम दोनों जा रहे हैं ईद पढ़ने और ये जो बंदा है ये ईद की ईद जाता है मैंने से स्पेशल आज नहाया वैसे देखो यहाँ चिट्टा लग रहा है ना तो अभी हम जा रहे हैं ईद पढ़ने A few moments later. नहीं तेरे नहीं दे रही चल कहाँ जा तो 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 ईद मुबारक ईद मुबारक ईद मुबारक तू मेरा तलकार खत्म की थे ईद मुबारक ईद पढ़ने के बाद जो अगला स्टेप आता है वो ये है कि अपने घर वालों से ईद लेनी होगी अब उन मंगन से स्टेप शुरू हो रहे हैं पैसा ही पैसा हो गया चुशवाक ईद मुबारक ईद मुबारक ईद मुबारक ईद मुबारक बच्चे ईद मुबारक कितने सोने न्याने आए ने कोई दूध दे इन्हू ईद लैनी पक्की गल मैं तो आप तराने दी इन्ना पैसा नहीं ईद करने से मम्मा तो ईद मंगी जाने बहुत भुखा ईद नहीं पैसा दिता सानू वो तुहाडा भला भला इत्थे ठीक है चाचू मैं रह गया तू तुर जा पर तू पहले मेनू देऊंगा तो फिर तेन भी देंगा चीटिंग करता है तू साडा यार ईद मुबारक चाचा खुशाल चाचा खुशाल चाचा जी ईद मुबारक ईद मुबारक ईद मुबारक ईद तो दे दे हुण हां ईद तू को फकीर है तू को फकीर है फकीर तो नहीं है तू ईद है ईद नहीं तू को फकीर है मैंने ये ना हां इन्हें पूछना ये तो हैगा फकीर हां ते भाई मैं ईद देना तेने ए चाचा तेरी नाम दे वाली गल्ला ए सारी तेरी नाम दे वाली गल्ला नहीं छोटे चल पानी ला ला अच्छा उस्ताद जी हुण सवाल तुहाडा ना बनदा अपना ईद दिओ जी बिल्कुल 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 देव ना पता पर घर चलो मैं अब बंद कर अपने चलेगा चलेगा भजेगा कोई नहीं चला मेरा प्यो भी शायद मैं तबार नहीं करता पर मसला नहीं है होली कर लापणगे तुसी किथे करना है अब ईद की जश्न की तैयारी होने लगी है कुकड़ करना है देसी कुकड़ खाएंगे आज ये बहुत शौकों से पाला था हमने यह देसी कलकी वाला कुकड़ ये भी इसी की तरह बेचारे की तरफ अकेला सिंगल ही था हमारे पास अब ये भी नहीं रहेगा हमारे पास ईद की खुशी तेरे साथ आपके साथ मशूक तो है नहीं हमारी A few moments later शकला चेक करो जान वाला शकला है थोड़ी पार्क जान वालियां लोगों ने बंदर पार्क रखे असि ना रखे आ बैठ बैठो यार दो डब्बे चेक करो इन्होंने तुम सेहत चेक करो नहीं बह लें मैंने बह लें
ਅਗਾ ਸ਼ਰਾ ਚੱਲ ਬਹਿ ਬੱਚਿਆ ਪਾਰਕ ਦੇਖਦੇ ਹਾਂ ਕਿਆ ਕਿਆ ਸੀਨ ਹੈ ਕੁਛ ਖਾਏਂਗੇ ਪੀਏਂਗੇ ਕਿਧਰ ਹੈਗਾ ਤੀਸਰਾ ਮੈਂ ਤੇ ਪਾਰਕ ਤਾਂ ਆਇਆ ਮੇਰਾ ਵਿਆਹ ਕਰਾਓ ਅਗਰ ਕੋਈ ਵੀ ਜਾਣਨ ਵਾਲਾ ਰਿਸ਼ਤੇਦਾਰ ਵੀਡੀਓ ਦੇਖ ਰਿਹਾ ਤੇ ਮੇਰੇ ਘਰ ਆ ਕੇ ਕਹੋ ਕਿ ਮੇਰਾ ਜਲਦ ਤੋਂ ਜਲਦ ਵਿਆਹ ਕੀਤਾ ਜਾਵੇ ਇਹੇ ਰਹਾ ਨਹੀਂ ਜਾਤਾ ਤੜਪ ਹੀ ਐਸੀ ਹੈ ਨਾ ਹਾਂ ਬਿਲਕੁਲ ਲਾਲ ਵੱਡਨ ਦੱਸਿਆ ਲਾਂਗਾ ਹੀ ਮਾਰਨ ਹਾਂਜੀ ਹਾਂ ਯਾਰ ਬਿਲਕੁਲ ਮੈਂ ਖੁਦ ਹੀ ਬੜੀ ਟਰਾਈ ਕਰ ਰਿਹਾ ਕਿ ਜਲਦ ਤੋਂ ਜਲਦ ਵਿਆਹ ਹੋਵੇ ਲੇਕਿਨ ਨਹੀਂ ਇਹਦਾ ਕੁਛ ਹੋ ਰਿਹਾ ਭਾਈ ਨਹੀਂ ਕਰਦੇ ਨਹੀਂ ਮੰਦੇ ਕੋਈ ਹੱਲ ਇਹਦਾ ਹੁਣ ਹੱਲ ਹੈ ਲੈ ਕੇ ਨੱਸ ਜਾ ਆ ਵੇਲਾ ਇਹਨੂੰ ਵੀ 6-7 ਮਹੀਨੇ ਹੋ ਗਏ ਘਰਦਿਆਂ ਨੂੰ ਕਹਿੰਦੇ ਨੂੰ ਰੋਜ਼ਾ ਮਹੀਨਾ ਮੈਂ ਆਪ ਤੱਕ ਆਪ ਤੇ ਬੈਠਾ ਸੀ ਜਦੋਂ ਵੇਖਿਆ ਰਾਤ ਨੂੰ ਕੋਈ ਹਲਦਾ ਜੁਲਦਾ ਡਾਂਗ ਲਾ ਕੇ ਬੈਠਾ ਬੱਕਰੀਆਂ ਪੱਟੇ ਪੁੱਟੇ ਲਿਆ ਕੇ ਪਾ ਕਿਹੜਾ ਕੰਮੀ ਪੈ ਗਿਆ ਕਿੱਧਰ ਫਿਰ ਰਿਹਾ ਤੂੰ ਸਾਡੇ ਹੋ ਗਿਆ ਜ਼ਿੰਦਗੀ ਪਹਿਲੀ ਵਾਰੀ ਪਾਰਕ ਆ ਜਾਂਦਾ ਸਾਨੂੰ ਇਹ ਨੀ ਪਤਾ ਹੈ ਕੀ ਯਾਰ ਇਹਨਾਂ ਨੂੰ ਪਾਰਕ ਵਾਲਿਆਂ ਨੂੰ ਪੁੱਛ ਅਗਰ ਬੰਦਾ ਬੰਦਾ ਚਾਹੀਦਾ ਉਹਨਾਂ ਦੀ ਖਿਦਮਤ ਵਾਸਤੇ ਮੈਂ ਹੈਗਾ ਮੈਂ ਵੈਸੇ ਵੀ ਘਰੋਂ ਫਾਰਾ ਗਈ ਹਾਂ ਬਿਲਕੁਲ ਤੂੰ ਐਨਕ ਫੜੀ ਆ ਤੂੰ ਉਹਨਾਂ ਅੱਛਾ ਹੈ ਮੈਂ ਅੰਡਾ ਹੂੰ ਐਨ ਕਰੀ ਯਕੀਨ ਕਰਨ ਨਹੀਂ ਲੱਗਦਾ ਮੈਂ ਦਾਲ ਵਾਲਾ ਆਇਆ ਹੁਣ ਹੀ ਤਾਂ ਤਾਂ ਅੱਛਾ ਹੁਣ ਦੱਸੋ ਖਾਣਾ ਪੀਣਾ ਕੀ ਹੈ ਲਾਪਰਵਾਹੀ ਦਾ ਨਤੀਜਾ ਫਿਰ ਉਸ ਤੋਂ ਬਾਅਦ ਤੁਹਾਨੂੰ ਗੋਲ ਗੱਪੇ ਜਾਣ ਮੇਰੀ ਗੱਲ ਬੱਕਰੀ ਇਹਦਾ ਵਿਆਹ ਨੀ ਹੋ ਰਿਹਾ ਤੂੰ ਇਹਦਾ ਵਿਆਹ ਸੀ ਲਵਾ ਤੂੰ ਆ ਵੇਖ ਇੱਥੇ ਦੁਨੀਆਦਾਰੀ ਕਿੰਨੀ ਫੇਰ ਰਹੀ ਆ ਯਾਸ਼ੀ ਮਾਰ ਰਹੀ ਆ ਤੂੰ ਇਹਦਾ ਵਿਆਹ ਸਾਲ ਨਹੀਂ ਨਹੀਂ ਬੁੱਢੀ ਤਾਂ ਮੈਂ ਲੱਭੀ ਆ ਲੇਕਿਨ ਘਰ ਦੇ ਹੀ ਮਾਰ ਰਿਹਾ ਜੇ ਪਤਾ ਹਰਾਮ ਨਹੀਂ ਹੋ ਬੇਟਾ ਅਭੀ ਹਮ ਆਪਕੋ ਮਿਲਾਨੇ ਜਾ ਰਹੇ ਹੈ 1947 ਕੀ ਜੰਗ ਮੈਂ ਜੋ ਉਸਕੇ ਦੋ ਰਿਸ਼ਤੇਦਾਰ ਥੇ ਜੋ ਵਿਛੜ ਗਏ ਥੇ ਤੋ ਆਜ ਜੇ ਕਾਫੀ ਸਾਲੋਂ ਕੇ ਬਾਅਦ ਮੁਝੇ ਮਿਲਨੇ ਜਾ ਰਹਾ ਹੈ ਇਹ ਮੇਰੇ ਵੋ ਦੋਸਤੋਂ ਦਾ ਰਿਸ਼ਤੇਦਾਰ ਹੈ ਜੋ ਖੜੇ ਹੈ ਔਰ ਇਹ 1965 ਕੀ ਜੰਗ ਮੈਂ ਇਨਸੇ ਵਿਛੜ ਗਿਆ ਥਾ ਮਿਲੋ ਯਾਰ ਮਿਲੋ ਭਰਾ ਆਪਣੇ ਨੂੰ ਮਿਲੋ ਪਤਾ ਨਹੀਂ ਫੇਰ ਤੁਸੀਂ ਘਰ ਜਾ ਕੇ ਲਾਂਬੇ ਕੱਢਦੇ ਹੋ ਮਿਲਾ ਭਰਾ ਆਪਣੇ ਨੂੰ ਮਿਲ ਵੇਖ ਤੇ ਨਾ ਕਿੰਨੀ ਮੁਹੱਬਤ ਕਰਦਾ ਚਾਹਤ ਕਰਦਾ ਮਿਲ ਵੇਖ ਮਿਲ ਮਿਲ ਹੁਣ ਬੜਵਈਆ ਨੂੰ ਪਛਾਣਦਾ ਨਹੀਂ ਓਏ ਮਸੇਰੇ ਕਾਲੇ ਓਏ ਉਹ ਤੇ ਰਿਸ਼ਤੇਦਾਰ ਆਏ ਮਿਲ ਚਲੋ ਯਾਰ ਫੇਰ ਚਲੋ ਓਏ ਮੇਰਾ ਬਹਿਣੋ ਜੀ ਤੂੰ ਮੇਰਾ ਭਰਾ ਵਾ ਇਹਨੂੰ ਘਰ ਲੈ ਜਾ ਚਾਹ ਪਾਣੀ ਪਿਲਾ ਸਟਾਰਟ ਕਰੋ ਅਸ਼ਫਾ ਕੇ ਚਾਹਨੇ ਵਾਲੇ ਦਿਲੋਂ ਕੇ ਲੱਖੋਂ ਫੈਨ ਚਲੀਏ ਭਾਈ ਮੈਂ ਤੁਹਾਨੂੰ ਜਾਣਦਾ ਹੀ ਯਾਰ ਤੁਸੀਂ ਕੌਣ ਹੋ ਤੁਸੀਂ ਇੱਦੀ ਇੱਦੀ ਆ ਤੇਰੀ ਆ ਸਾਰੇ
ਗੱਲਬਾਤ ਕੀ ਗੱਲਬਾਤ ਕੀ ਪੈਸੇ ਦੇ ਕੇ ਮੰਗਵਾਈ ਜਾਂਦੀ ਚੈੱਕ ਕਰੋ ਪੈਸੇ ਦੇ ਕੇ ਆਡੀਅੰਸ ਮੰਗਵਾਈ ਤੁਸੀਂ ਸਾਰਿਆਂ ਨੂੰ ਜਾਣ ਕੀ ਨਿਕਲ ਰਸ਼ ਪੈ ਗਿਆ ਨਿਕਲ ਰਸ਼ ਪੈ ਗਿਆ ਨਿਕਲ ਨਿਕਲ ਰਸ਼ ਪੈ ਗਿਆ ਚੱਲ ਰਸ਼ ਪੈ ਗਿਆ ਬਸ ਬਸ ਮੈਨੂੰ ਜਾਣ ਰਾਜੂ ਪੈ ਗਏ ਲੋਕਾਂ ਲੋਕਾਂ ਨੇ ਫੈਨ ਵਾਲੀ ਨਾਟੋ ਗਰਾਮ ਮੰਗਦਾ ਦੇਖੋ ਪੈਸੇ ਮੰਗਦੇ ਅੱਛਾ ਸਰ ਲੋਕਾਂ ਨੇ ਫੈਨ ਵਾਲੀ ਨਾਟੋ ਗਰਾਮ ਮੰਗੇ ਦੇਖੋ ਪੈਸੇ ਮੰਗਦੇ ਆ ਜਾ ਤੈਨੂੰ ਪੁਲਿਸ ਵਾਲਿਆਂ ਕੋਲ ਲਾਇਆ ਤੈਨੂੰ ਆ ਜਾ 10,000 ਰੁਪਏ ਆ ਜਾ ਆ ਜਾ ਤੈਨੂੰ ਮੋੜ ਪਿੱਛੇ ਪਿੱਛੇ ਮੇਰੇ ਆ ਪੁਲਿਸ ਵਾਲਿਆਂ ਕੋਲ ਲਾਇਆ ਤੈਨੂੰ ਆ ਜਾ ਬਹੁਤ ਹਰਾਮੀ ਹੈ ਬੇਟਾ ਤੂੰ ਤੋ ਯਾਰ ਅਭੀ ਨਾ ਕੁਛ ਖਾਣੇ ਪੀਣੇ ਕਾ ਸੀਨ ਕਰਤੇ ਹੈ ਭੁੱਖ ਬਹੁਤ ਲੱਗੀ ਹੈ ਕਿਨੇ ਖਾਣੀ ਕਿਨੇ ਕੁਛ ਹੈ ਤੂੰ ਖਾਣੀ ਆ ਓ ਜਾ ਮੇਰੇ ਕੋਲ ਕੁਛ ਨਹੀਂ ਯਾਰ ਕਿੱਥੇ ਆਇਆ ਨਾ ਨਾ ਭਾਈ ਗੱਲ ਮੈਂ ਬਹੁਤ ਕਰਦਾ ਨਹੀਂ ਕੁਛ ਹੈ ਤੁਸੀਂ ਖਵਾਓ ਰੇੜੀ ਰੂੜੀ ਤਾਂ ਲੱਗੀ ਕੋਈ ਨਹੀਂ ਯਾਰ ਨਹੀਂ ਉਹ ਹੈਗੇ ਬਾਹਰ ਨੇ ਆ ਦੋ ਛੱਡ ਦੇ ਜੀ ਤੁਸੀਂ ਦੇਖ ਲੋ ਜਿਸ ਬੰਦੇ ਨੇ ਆਰਡਰ ਦੇਣਾ ਕੋਈ ਪੈਸੇ ਲੈਣੇ ਤੁਸੀਂ ਸਾਡਾ ਕੋਈ ਇਤਬਾਰ ਨਹੀਂ ਹੈ ਚਲਾਓ ਯਾਰ ਟੇਬਲਾਂ ਤੇ ਆਓ ਟੇਬਲਾਂ ਆਏ ਹਾਏ ਕੈਸਾ ਉਸਤਾਦ ਜੀ ਕੈਸਾ ਫੀਲ ਹੋ ਰਿਹਾ ਫਾਈਵ ਸਟਾਰ ਹੋਟਲ ਚ ਆ ਕੇ ਭਾਈ ਜਾਨ ਆ ਗਈ ਮੇਰੀ ਹੈ ਨੇੜੇ ਹੋ ਇਹ ਆਪਣੀਆਂ ਹੀ ਹੋ ਜਾਣ ਦੇ ਅਸੀਂ ਜਾਈਏ ਫਿਰ ਜਾ ਸਕਦੇ ਹੋ ਪੈਸੇ ਲੇਕਿਨ ਪੇਮੈਂਟ ਕਰਕੇ ਪਤਾ ਹਰਾਮ ਹੀ ਹੋ ਬੇਟਾ ਆਂਦਾ ਦੋ ਫੁੱਲ ਕਿ ਕਰਾਂਦੇ ਉਹਨਾਂ ਦਾ ਗਾਲਾਂ ਸਾਨੂੰ ਫਾਦ ਕੇ ਮਾਰਿਆ ਛਿੱਤਰ ਅੱਗੇ ਕੀ ਸੀ ਮੈਂ ਤਾਂ ਆਪ ਨੂੰ ਯਾਦ ਕੋਈ ਨਹੀਂ ਤੋ ਖੈਰ ਅਭੀ ਹਮ ਜਾ ਰਹੇ ਹਾਂ ਫੋਟੋਆਂ ਵਗੈਰਾ ਬਣਾਉਣੀ ਹੈ ਆਹ ਵੱਡੇ ਮੂੰਹ ਵਾਲਿਆਂ ਦੀ ਮਸ਼ਹੂਰ ਰੁਸੀ ਆ ਸਪੈਸ਼ਲ ਇਸ ਪਰ ਹੋਇਆ ਕਿ ਮੇਰੀਆਂ ਫੋਟੋਆਂ ਚਾਰ ਬਣਾਓ ਤੋ ਅਭੀ ਹਮ ਜਾ ਰਹੇ ਹਾਂ ਇਨਸ਼ਾਅੱਲਾ ਫੋਟੋਆਂ ਵਗੈਰਾ ਬਣਾਤੇ ਹੈ ਯਾਰ ਥਾਣਾ ਜੀ ਆਪਣੀ ਦਾਸਤਾਨ ਦੱਸਾਂ ਅਨਲਕਾ ਤੁਸੀਂ ਦੇਖ ਰਹੇ ਹੋ ਨਹੀਂ ਮੈਂ ਰੋਜ਼ੇ ਰੱਖ ਕੇ ਦਿਨ ਦੇ 12-12 ਵਜੇ ਵੀ ਆ ਕੇ ਥੱਕ ਰੋਜ਼ਾ ਇਫਤਾਰ ਕੀਤਾ ਇੰਨੇ ਮੈਂ ਤਾਂ ਮਾੜਾ ਦਿਨ ਹੁੰਦਾ ਸੀ ਕਿਸੇ ਟਾਈਮ ਅੱਜ ਤੁਸੀਂ ਕੀ ਸਮਝਦੇ ਹੋ ਇੰਨੀਆਂ ਮਿਹਨਤਾਂ ਕਿਤੇ ਸੌਖੀਆਂ ਨਹੀਂ ਮੈਂ ਦਿਨ ਦੇ 12-12 1-1 ਵਜੇ ਆ ਕੇ ਥੱਕ ਰੋਜ਼ਾ ਇਫਤਾਰ ਕਰਦਾ ਰਿਹਾ ਕਿਸੇ ਬੰਦੇ ਨੂੰ ਨਹੀਂ ਪਤਾ ਜੀ ਮੈਂ ਫਸਟ ਟਾਈਮ ਇਸ ਵੀਡੀਓ 'ਚ ਤੁਹਾਨੂੰ ਦੱਸ ਰਿਹਾ ਔਰ ਪਾਰਕ ਮੈਂ ਆਉਣ ਕੇ ਬਾਅਦ ਹਰ ਬੰਦੇ ਦਾ ਦਿਲ ਕਰਦਾ ਕਿ ਮੈਂ ਬੱਚਾ ਬਣ ਜਾਊਂ ਇਹ ਦੇਖੋ ਨੰਨੇ ਮੁੰਨੇ ਪਿਆਰੇ ਪਿਆਰੇ ਬੱਚੇ ਤੈਨੂੰ ਮੰਨਦਾ ਮੈਂ ਮੂੰਹ ਨਹੀਂ ਲਾਉਂਦੇ ਤੁਸੀਂ ਅੱਗੇ ਹੋ ਅਏ ਮਜ਼ੇ ਦਿਨ ਜ਼ਿੰਦਗੀ ਦੇ ਬਚਪਨ ਦੇ ਸੀ ਜਿਹੜੇ ਗੁਜ਼ਰ ਗਏ ਨੇ ਬਸ ਹੁਣ ਤਾਂ ਯਾਦਾਂ ਹੀ ਬਚੀਆਂ ਨੇ ਮੈਂ ਟਰਾਈ ਕਰ ਰਿਹਾ ਮੈਂ ਆਪਣੀ ਬੁੱਢੀ ਨੂੰ ਇੱਦਾਂ ਝੂਠੇ ਦਿਆ ਕਰਨਾ ਗੁਲਾਮੀ ਗੁਜ਼ਾਰਨੀ ਹੈ 5-7 ਨਿਆਣੇ ਕਰ ਲੈਣੇ ਨੇ ਮਜ਼ੇ ਮਜ਼ੇ ਜਿਹੜਾ ਬੰਦਾ ਕਵੇ ਨਾ ਕਿ ਮੈਂ ਸ਼ਾਦੀ ਨਹੀਂ ਕਰਵਾਉਣੀ ਉਹਨਾਂ ਨੇ ਸ਼ਾਦੀ ਤੋਂ ਬਾਅਦ ਸਭ ਤੋਂ ਜ਼ਿਆਦਾ